ਸੋਚਾਂ ਦਾ ਸਫ਼ਰ ਡਾਕਟਰ ਤਾਹਿਰ ਨਾਲ ਅੱਜ ਨਵੀਂ ਸੋਚ ਲੈ ਕੇ ਆਏ ਹਾਂ। ਔਰ ਸੋਚ ਇਸ ਤਰ੍ਹਾਂ ਹੈ ਕਿ ਲੋਕਾਂ ਦਾ ਰਵੱਈਆ ਕਿਸ ਤਰ੍ਹਾਂ ਹੁੰਦਾ ਹੈ। ਯਾਨੀ ਲੋਕ ਜਦੋਂ ਗੱਲ ਕਰਦੇ ਨੇ ਤੇ ਉਹ ਅਕਸਰ ਇਹ ਜ਼ਿਕਰ ਕਰਦੇ ਨੇ ਕਿ ਮੈਨੂੰ ਪੈਸੇ ਦੀ ਜ਼ਰੂਰਤ ਨਹੀਂ, ਪੈਸਾ ਮੇਰਾ ਮਸਲਾ ਨਹੀਂ, ਪੈਸੇ ਨੂੰ ਮੈਂ ਕੋਈ ਅਹਿਮੀਅਤ ਨਹੀਂ ਦਿੰਦਾ। ਅਗਰ ਕੋਈ ਆਦਮੀ ਇਹ ਕਵੇ ਕਿ ਮੈਨੂੰ ਪੈਸੇ ਦੀ ਜ਼ਰੂਰਤ ਨਹੀਂ, ਪੈਸਾ ਮੇਰਾ ਮਸਲਾ ਨਹੀਂ ਔਰ ਪੈਸੇ ਨੂੰ ਮੈਂ ਅਹਿਮੀਅਤ ਨਹੀਂ ਦਿੰਦਾ, ਤੇ ਤੁਸੀਂ ਇਹ ਸਮਝ ਜਾਓ ਕਿ ਸਭ ਤੋਂ ਜ਼ਿਆਦਾ ਇਸ ਦੇ ਡਿਸੀਜ਼ਨ ਜੋ ਹੈ ਉਹ ਪੈਸੇ ਨੂੰ ਬੁਨਿਆਦ ਬਣਾ ਕੇ ਰੱਖ ਰਿਹਾ ਹੈ। ਇੱਕ ਐਸਾ ਬੰਦਾ ਹੈ ਜਿਹੜਾ ਜਿਹਦੀ ਨਜ਼ਰ ਦੇ ਵਿੱਚ ਪੈਸਾ ਸਭ ਤੋਂ ਜ਼ਿਆਦਾ ਜ਼ਰੂਰੀ ਹੈ। ਇਸੇ ਵਾਸਤੇ ਹੀ ਉਹ ਬਾਰ-ਬਾਰ ਇਹ ਕਹਿ ਰਿਹਾ ਹੈ ਕਿ ਮੈਨੂੰ ਪੈਸੇ ਦੀ ਕੋਈ ਲੋੜ ਨਹੀਂ, ਮੇਰੇ ਕੋਲ ਪੈਸਾ ਬਹੁਤ ਹੈ, ਮੇਰੇ ਬੜੇ ਬੜੇ ਰਿਸ਼ਤੇਦਾਰ ਨੇ, ਮੈਂ ਬੜੀ ਬੜੀ ਲੋਕਾਂ ਦਾ ਜ਼ਿਕਰ ਕਰ ਰਹਾ। ਔਰ ਜਿਹੜਾ ਬੰਦਾ ਐਸਾ ਬੰਦਾ ਤੁਹਾਨੂੰ ਪਤਾ ਲੱਗ ਚੱਲ ਜਾਏਗਾ ਕਿ ਜਦੋਂ ਵੀ ਕੋਈ ਗੱਲ ਕਰੇਗਾ ਤੇ ਉਹ ਆਪਣੇ ਬੜੇ ਬੜੇ ਰਿਸ਼ਤੇਦਾਰਾਂ ਦੇ ਹਵਾਲੇ ਦੇਗਾ, ਆਪਣੇ ਬੜੇ ਬੜੇ ਲੋਕਾਂ ਨਾਲ ਆਪਣੇ ਆਪ ਨੂੰ ਅਟੈਚ ਕਰੇਗਾ। ਐਸਾ ਬੰਦਾ ਯਕੀਨੀ ਤੌਰ ਤੇ ਤੁਸੀਂ ਸਮਝ ਜਾਣਾ ਕਿ ਇਹ ਇੱਕ ਐਸਾ ਆਦਮੀ ਹੈ ਜਿਹਦੇ ਨਜ਼ਰ ਦੇ ਵਿੱਚ ਪੈਸੇ ਤੋਂ ਉੱਤੇ ਕੋਈ ਚੀਜ਼ ਨਹੀਂ, ਹਰ ਚੀਜ਼ ਪੈਸਾ ਹੈ। ਔਰ ਪੈਸੇ ਨੂੰ ਬੁਨਿਆਦ ਬਣਾ ਕੇ ਇਸ ਤਰ੍ਹਾਂ ਦਾ ਬੰਦਾ ਫੈਸਲਾ ਕਰਦਾ ਹੈ। अस्सलाम वालेकुम।